अच्छा चाचू जी, आपने ये अच्छा बच्चा ਤੁਸੀਂ ਹੁਣ ਤਜਰਬਾ ਤੁਹਾਨੂੰ ਹੋ ਗਿਆ ਹੈ? ਹਾਂਜੀ ਹਾਂਜੀ ਹਾਂਜੀ, ਸਾਨੂੰ ਕਾਫੀ ਤਜਰਬਾ ਤੁਹਾਡਾ ਹੋ ਗਿਆ ਹੈ। ਹਾਂਜੀ, ਤੋ ਇਸੇ ਤਜਰਬੇ ਦੇ ਹਵਾਲੇ ਨਾਲ ਤੁਸੀਂ ਹੁਣ ਸਾਨੂੰ ਇਹ ਦੱਸਣਾ ਹੈ ਕਿ ਵੱਛਾ ਵੱਡਾ ਲੈਣਾ ਚਾਹੀਦਾ ਜਾਂ ਛੋਟਾ। ਮੈਂ ਇਸ ਬਾਰੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਵੱਛਾ ਤੁਸੀਂ ਵੇਖੋ ਨਾ, ਅਗਰ ਤੁਹਾਡਾ ਪੀਰੀਅਡ ਹੈਗਾ 3 ਮਾਹ ਦਾ। ਹਾਂਜੀ ਬਿਲਕੁਲ, 3 ਮਾਹ ਦਾ ਪੀਰੀਅਡ ਹੈ, ਲੇਕਿਨ ਅਸੀਂ ਸਾਨੂੰ ਇਹ ਵੱਛਾ ਲੈਣਾ ਚਾਹੀਦਾ ਕਿ 3 ਮਾਹ ਦੇ ਵਿੱਚ ਸਾਨੂੰ ਅੱਛਾ ਰਿਜ਼ਲਟ ਦੇ। ਅਗਰ ਅਸੀਂ ਛੋਟਾ ਲੈਣੇ ਆ ਤੇ ਸਾਫਦਾਰ ਹੈ ਕਿ ਉਹਨੇ ਇੰਨਾ ਨਹੀਂ ਰਿਜ਼ਲਟ ਦੇਣਾ, ਲੇਕਿਨ ਉਸ ਜਿਹੜੇ ਕਾਬਲ ਉਸ ਕਾਬਲ ਹੈ ਕਿ 3 ਮਾਹ ਦੇ ਵਿੱਚ ਸਾਨੂੰ ਰਿਜ਼ਲਟ ਅੱਛਾ ਦੇਦਾ, ਹਾਂਜੀ ਅੱਛਾ ਦੇਦਾ ਹੈ, ਉਸ ਵੱਛਾ ਸਾਨੂੰ ਉਹ ਖਰੀਦਣਾ ਚਾਹੀਦਾ। 3 ਮਹੀਨੇ ਵੱਛਾ ਉਹ ਖਰੀਦਣਾ ਚਾਹੀਦਾ ਜਿਹਦਾ ਰਿਜ਼ਲਟ ਸਾਨੂੰ ਅੱਛਾ ਮਿਲੇ। ਉਹ ਫਿਰ ਆ ਜਾਂਦੀ ਹੈ, ਉਹ ਗੱਲ ਆ ਜਾਂਦੀ ਹੈ ਕਿ ਉਹ ਗਰੋਥ। ਹਾਂਜੀ, ਗੱਲ ਤਾਂ ਸਿਰਫ ਉੱਥੇ ਆ ਜਾਂਦੀ ਹੈ ਕਿ ਵੱਛਾ ਵੇਖੋ ਨਾ, ਕਈ ਵੇਖੇ ਨੇ ਵੀ ਉਹ ਗਰੋਥ ਨਹੀਂ ਕਰਦੇ। ਹਾਂਜੀ, ਲੇਕਿਨ ਇਹ ਜ਼ਿਆਦਾਤਰ ਨਾ ਜਿਹੜਾ ਇਹਨੂੰ ਪਹਿਲੇ ਵੱਛਾ ਨੂੰ ਸੰਭਾਲਿਆ ਜਾਂਦਾ ਹੈ ਨਾ। ਹਾਂਜੀ ਹਾਂਜੀ, ਪਹਿਲੇ ਦਫਾ ਯਾਨੀ ਕਿ ਜਿਸ ਵਕਤ ਉਹ ਮਾਂ ਦੇ ਮਗਰ ਹੁੰਦਾ ਹੈ ਉਹਨੂੰ ਦੁੱਧ ਅੱਛਾ ਮਿਲਦਾ ਹੈ। ਹਾਂਜੀ, ਔਰ ਉਹਨੂੰ ਤੇਲ ਜਾਂ ਵਗੈਰਾ ਜਾਂ ਦਿੰਦੇ ਨੇ ਜਾਂ ਮਾੜਾ ਨਮਕ ਦੇਤਾ ਜਾਂ ਤੇਲ ਦੇਤਾ, ਉਹਦੇ ਜਿਹੜੀਆਂ ਅੰਤੜੀਆਂ ਨੇ ਉਹ ਨਾ ਨਰਮ ਹੋ ਜਾਂਦੀਆਂ ਨੇ, ਕਿਹੜੀ ਗੁਜ਼ਾ ਉਹਦੀ ਬਿਲਕੁਲ ਨਾ ਸਹੀ ਹੋ ਜਾਂਦੀ, ਕਿਉਂਕਿ ਇਹ ਵੇਖੇ ਨਾ ਮੈਦਾ ਸਹੀ ਹੈ ਨਾ। ਹਾਂਜੀ ਹਾਂਜੀ, ਤੇ ਉਹਨੂੰ ਖੁਰਾਕ ਲੱਗੇਗੀ, ਅਗਰ ਮੈਦਾ ਸਹੀ ਨਹੀਂ ਹੈਗਾ ਤੇ ਉਹਨੂੰ ਖੁਰਾਕ ਨਹੀਂ ਲੱਗਣੀ। ਤੇ ਬਿਹਤਰ ਇਹ ਕਿ ਅਗਰ 3 ਮਾਹ ਸਾਡੇ ਕੋਲ ਹੈਗੇ ਨੇ ਤਾਂ ਸਾਨੂੰ ਉਹ ਜਾਨਵਰ ਖਰੀਦਣਾ ਚਾਹੀਦਾ ਜਿਹਦਾ ਰਿਜ਼ਲਟ ਅੱਛਾ ਹੋਵੇ। ਅਗਰ ਅਸੀਂ ਛੋਟਾ ਖਰੀਦਨੇ ਆ ਤਾਂ ਸਾਫਦਾਰ ਹੈ ਕਿ ਉਹ ਨਹੀਂ, ਉਹ ਤੇ ਕਿੰਨਾ ਉਹ ਵਜ਼ਨ ਤੇ ਕਿੰਨਾ ਪਹੁੰਚੇ ਤੇ ਉਹਦਾ ਕੋਈ ਫਾਇਦਾ ਨਹੀਂ। ਸਹੀ ਗੱਲ ਹੈ। ਅੱਛਾ ਹੁਣ ਅਗਲਾ ਸਵਾਲ ਆ ਗਿਆ, ਹੁਣ ਤੁਸੀਂ ਆ ਗਏ ਜੇ ਫਾਰਮ ਤੇ। ਹਾਂਜੀ ਹਾਂਜੀ, ਫਾਰਮ ਦੇ ਆਉਣ ਨਾਲ ਸਭ ਤੋਂ ਪਹਿਲਾਂ ਕੀ ਕੰਮ ਕਰਨਾ ਚਾਹੀਦਾ? ਅਸੀਂ ਜੀ ਬੱਚੇ ਜਦੋਂ ਨਵੇਂ ਲੈ ਕੇ ਆਏ, ਇਸ ਬਾਰੇ ਵਿਸਥਾਰ ਨਾਲ ਦੱਸੋ। ਮੈਂ ਤੁਹਾਨੂੰ ਇਹ ਕਰਾਂ ਕਿ ਆਪਣੇ ਆਪਣਾ ਤਜਰਬਾ ਇਨਸਾਨ ਦਾ ਹੁੰਦਾ, ਆਸਤਾ ਆਸਤਾ ਹੁੰਦਾ। ਜਿਹੜਾ ਜਾਨਵਰ ਹੈ ਨਾ, ਜਾਨਵਰ ਨੂੰ ਅਗਰ ਤੁਸੀਂ ਆਦਾ ਨਾਲ ਪਿਆਰ ਨਾਲ ਤੁਸੀਂ ਉਹਨੂੰ ਉਹਦੇ ਕੰਢ ਤੇ ਹੱਥ ਫੇਰਦੇ ਹੋ ਨਾ, ਹਾਂਜੀ ਹਾਂਜੀ ਸਮਝ ਲੱਗੀ, ਉਹਨੂੰ ਦਬਾਉਂਦੇ ਨਹੀਂ ਜੇ ਉਹਦੇ ਕੋਲੋਂ ਅੱਛੇ ਸਲੂਕ, ਕਿਉਂਕਿ ਇਹ ਵੀ ਅੱਛੇ ਸਲੂਕ ਦਾ। ਅੱਛਾ ਅੱਛਾ, ਹਾਂ ਇਹ ਵੀ ਚਾਹੁੰਦੇ ਨੇ ਕਿ ਸਾਡੇ ਨਾਲ ਅੱਛਾ ਸਲੂਕ ਕੀਤਾ ਜਾਏ। ਹਾਂਜੀ ਬਿਲਕੁਲ ਸਹੀ ਗੱਲ, ਤੁਸੀਂ ਇਹਦੇ ਨਾਲ ਅੱਛਾ ਸਲੂਕ ਕਰੋ ਤੇ ਤੁਹਾਨੂੰ ਰਿਜ਼ਲਟ ਦੇਗਾ, ਵਰਨਾ ਨਹੀਂ ਦੇਗਾ। ਕਿਉਂਕਿ ਅਗਰ ਤੁਸੀਂ ਵਰਨਾ ਇਹਨਾਂ ਨੂੰ ਖੁਰਾਕ ਨਹੀਂ ਲੱਗੇਗੀ। ਅਗਰ ਤੁਸੀਂ ਖੁਰਾਕ ਇਹਨਾਂ ਨੂੰ ਪਾਉਂਦੇ ਹੋ, ਲੇਕਿਨ ਅਗਰ ਤੁਸੀਂ ਡੰਡਾ ਜਾਂ ਮਾਰਦੇ ਜੋ ਜਾਂ ਦਬਾਉਂਦੇ ਜੋ, ਤੇ ਉਹਦੇ ਜੋ ਉਹ ਡਰੇਦਾ, ਉਹਦਾ ਜਿਹੜਾ ਦਿਲ ਹੈ ਨਾ ਉਹ ਡਰਪੂਕ ਹੋ ਜਾਏਗਾ। ਤੇ ਜਿਸ ਵਕਤ ਤੁਸੀਂ ਇਹਦੇ ਕੰਢ ਤੇ ਹੱਥ ਫੇਰੋਦੇ ਨਾ, ਤੇ ਇਹ ਆਪਣੀ ਖੁਸ਼ੀ ਦਾ ਇਜ਼ਹਾਰ ਆਪਦੇ ਮਾਲਕ ਨੂੰ ਕਰਕੇ ਦਿਖਾਏਗਾ। ਜੀ ਅੱਛੀ ਗੱਲ ਹੈ। ਅੱਛਾ ਆ ਗਏ ਫਾਰਮ ਤੇ ਅਸੀਂ, ਹੁਣ ਆਉਂਦੇ ਨਾਲ ਇਹਨਾਂ ਨੂੰ ਵੈਕਸੀਨ ਦੇਣੀ ਚਾਹੀਦੀ ਜਾਂ ਮੂੰਹਖੋਰ ਗਲਘੋਟੂ ਜਾਂ ਹੋਰ ਕੋਈ ਥਕਾਵਟ ਦੀ, ਇਸ ਵਾਸਤੇ ਤੁਸੀਂ ਸਾਨੂੰ ਕੀ ਕਹੋਗੇ? ਇਹ ਵੇਖੋ ਨਾ, ਜਿਸ ਵਕਤ ਤੁਸੀਂ ਵੱਛੇ ਲਿਆਉਂਦੇ ਨੇ ਉਹਨਾਂ ਤੁਸੀਂ ਫਾਰਮ ਤੇ ਛੱਡਦੇ ਹੋ ਤੇ ਤੁਹਾਨੂੰ ਹਰ ਜਾਨਵਰ ਮਹਿਸੂਸ ਕਰਾਏਗਾ, ਲੇਕਿਨ ਮੇਰਾ ਖਿਆਲ ਹੈ ਕਿ ਫੌਰਨ ਨਹੀਂ ਇਹਨਾਂ ਦੇਣਾ ਚਾਹੀਦਾ, ਕਿਉਂਕਿ ਪਤਾ ਨਹੀਂ ਲੱਗਦਾ ਕਿ ਇੱਕ ਥਕਾਵਟ ਦੀ ਵਜ੍ਹਾ ਤੋਂ ਇਹ ਥੋੜਾ ਜਿਹਾ ਲੂਜ਼ ਹੈ। ਹਾਂਜੀ ਹਾਂਜੀ, ਜਾਂ ਇਹਨੂੰ ਬਿਮਾਰੀ ਹੈ। ਹਾਂਜੀ, ਜਿਸ ਵਕਤ 2 ਦਿਨ ਪੈ ਜਾਂਦੇ ਨਾ, ਤੁਹਾਨੂੰ ਆਟੋਮੈਟਿਕ ਤੁਹਾਨੂੰ ਇਹ ਦੱਸ ਦੇਦਾ ਕਿ ਮੈਨੂੰ ਇਹ ਬਿਮਾਰੀ ਹੈ ਜਾਂ ਮੈਂ ਆਪਦੀ ਥਕਾਵਟ ਦੀ ਵਜ੍ਹਾ ਤੋਂ ਮੈਂ ਸੁਸਤ ਹਾਂ। ਹਾਂਜੀ, ਇਹ 2-3 ਦਿਨ ਤੋਂ ਅਸੀਂ ਤੁਹਾਨੂੰ ਥੋੜਾ ਜਿਹਾ ਵੇਟ ਕਰਨਾ ਪਏਗਾ। ਅੱਛਾ ਅੱਛਾ, ਸਹੀ ਗੱਲ ਹੋ ਗਈ। ਅੱਛਾ ਹੁਣ ਤੁਸੀਂ ਇਹ ਦੱਸਣਾ, ਜਿਹੜੇ ਤੁਸੀਂ ਆ ਗਿਆ 2 ਦਿਨ ਬਾਅਦ ਡਵਰਮਿੰਗ ਕਰਨੀ ਚਾਹੀਦੀ ਜਾਂ ਨਹੀਂ? ਜੇ ਦਵਾਈ ਆਪਾਂ ਦੱਸਣੇ ਕੀੜੇ ਮੇਦੇ ਕੀੜੇ ਸਾਫ਼ ਕਰਨ ਵਾਲੀ, ਕਿਉਂਕਿ ਉਹ ਤਾਂ ਕਰਨੀ ਚਾਹੀਦੀ, ਕਿਉਂਕਿ ਉਹ ਤੁਸੀਂ ਜਾਨਵਰ ਦਾ ਹਾਲਾਤ ਵੇਖਦੇ। ਹਾਂਜੀ, ਉਹਦੀ ਹਾਲਾਤ ਵਾਖਦੇ ਉਹਦੇ ਤੁਸੀਂ ਕਰਨੀ ਚਾਹੀਦੀ ਕਿ ਕੱਲ੍ਹ ਨੂੰ ਸਾਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਸਹੀ ਹੋ ਗਿਆ ਜੀ। ਅੱਛਾ ਜੀ, ਹੁਣ ਅਸੀਂ ਅਗਲੇ ਹਿੱਸੇ ਜਾਂਦੇ ਹਾਂ ਜੀ। ਅੱਛਾ, ਇਹ ਜਾਨਵਰ ਜਦੋਂ ਤੁਸੀਂ ਲੈ ਆਉਂਦੇ ਨੇ ਫਾਰਮ ਤੇ, ਕਿੰਨੇ ਦਿਨਾਂ ਬਾਅਦ ਗਰੋਥ ਕਰਦਾ ਹੈ ਤਕਰੀਬਨ, ਔਰ ਆਉਂਦੇ ਨਾਲ ਸਬਜ਼ ਚਾਰਾ ਜਾਂ ਤੂੜੀ ਅਰਵੰਡਾ? ਵੇਖੋ ਜੀ, ਸਾਨੂੰ ਪਹਿਲੇ ਇਹ ਸੋਚਣਾ ਚਾਹੀਦਾ ਕਿ ਪਿੱਛੋਂ ਅਗਰ ਫਾਰਮ ਤੇ ਲਿਆਉਂਦੇ ਨੇ ਤਾਂ ਫਾਰਮ ਤੋਂ ਸਾਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਇਹਨੂੰ ਪਹਿਲੇ ਕੀ ਪਾਉਂਦੇ ਰਹਿ ਜਾਓ, ਕੀ ਖੁਰਾਕ ਦੇ ਰਹਿ ਜਾਓ। ਹਾਂਜੀ ਹਾਂਜੀ, ਜਿਹੜੀ ਉਹ ਖੁਰਾਕ ਸਾਨੂੰ ਦੱਸਣ ਫਿਰ ਸਾਨੂੰ ਇਹ ਦੇਣਾ, ਕਿਉਂਕਿ ਅਗਰ ਸਬਜ਼ ਚਾਰਾ ਤੇ ਅਚਾਨਕ ਇਹਨੂੰ ਤੁਸੀਂ ਅਗਰ ਵੰਡਾ ਵਗੈਰਾ ਪਾਉਂਦੇ ਹੋ ਨਾ, ਹਾਂਜੀ, ਤੇ ਉਹਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਵੇਖਣ ਉਹ ਮੈਦਾ ਹੈ, ਮੈਦੇ ਦੇ ਵਿੱਚ ਅਚਾਨਕ ਇੱਕ ਤਬਦੀਲੀ ਆਵੇ ਨਾ ਤੇ ਉਹਦੇ ਸਾਨੂੰ ਕੁਝ ਮੁਸ਼ਕਲਾਂ ਆਉਣ ਦੀਆਂ। ਲੇਕਿਨ ਅਗਰ ਅਸੀਂ ਸਬਜ਼ ਚਾਰਾ ਪਾਉਂਦੇ ਰਹੇ ਹਾਂ ਨਾ, ਅਗਰ ਅਸੀਂ ਵੰਡਾ ਪਾਉਂਦੇ ਨਾ, ਸਾਡਾ ਇਰਾਦਾ ਹੈ ਕਿ ਵੰਡਾ ਪਾਉਣ ਦਾ, ਉਹਦੀ ਗਰੋਥ ਜ਼ਿਆਦਾ ਕਰਨ ਦਾ, ਤੇ ਅਸੀਂ ਦਿਨ ਦੇ ਵਿੱਚ 2 ਦਫਾ ਸਬਜ਼ ਪਾਈਏ, 1 ਦਫਾ ਉਹ ਪਾਈਏ ਆਸਤਾ ਆਸਤਾ, ਫਿਰ 2 ਦਫਾ ਅਸੀਂ ਵੰਡਾ ਪਾਈਏ, ਫਿਰ 1 ਵਾਰੀ ਸਬਜ਼, ਫਿਰ ਅਸੀਂ ਦਿਨਾਂ 'ਤੇ, ਫਿਰ ਅਸੀਂ ਹਫ਼ਤਿਆਂ 'ਤੇ ਅਗਰ ਲਿਆ ਤੇ ਫਿਰ ਅਸੀਂ ਵੰਡੇ 'ਤੇ ਲੈ ਆਈਏ, ਤੇ ਉਹ ਸਾਡੇ ਜਿਹੜੇ ਨਾ ਇਹਨਾਂ ਨੂੰ ਮੁਸ਼ਕਲ ਪੇਸ਼ ਨਹੀਂ ਆਉਂਦੀ ਮੇਦੇ 'ਤੇ, ਉਹਨਾਂ ਦੀ ਖੁਰਾਕ ਸਹੀ ਹਜ਼ਮ ਹੋਵੇ ਦੀ, ਤੇ ਉਹਦੇ 'ਤੇ ਸਾਨੂੰ ਨਾ ਰਿਜ਼ਲਟ ਵੀ ਬਿਹਤਰ ਦੇ। ਅੱਛਾ ਸਹੀ ਹੋ ਗਿਆ ਜੀ। ਅੱਛਾ ਹੁਣ ਤੁਸੀਂ ਮੈਨੂੰ ਇਹ ਭਾਈ ਇਬਾਦ ਸਾਹਿਬ ਦੱਸਣਾ ਹੈ, ਇਹ ਤਾਂ ਗੱਲਾਂ ਤੁਸੀਂ ਸੁਣੀਆਂ ਕਰ, ਤਕਰੀਬਨ ਆਉਂਦੇ ਨਾਲ ਕਿੰਨਾ ਕੁ ਵੰਡਾ ਦੇਣਾ? 1/2 ਕਿਲੋ ਦੇਣਾ ਚਾਹੀਦਾ, ਪਾਈਆ ਦੇਣਾ ਚਾਹੀਦਾ,
ਕਿੰਨੇ ਦਿਨਾਂ ਬਾਅਦ ਦੋ ਕਿਲੋ ਦਾਣਾ ਯਾਨੀ ਕਿ ਸਟੈਪ ਬਾਈ ਸਟੈਪ ਕਿਲੋ ਸੁਬਹ ਕਿਲੋ ਸ਼ਾਮ ਕਿੰਨੇ ਦਿਨਾਂ ਬਾਅਦ ਦੇਣਾ ਚਾਹੀਦਾ? ਵੇਖੋ ਨਾ ਜੀ, ਜਿਸ ਵਕਤ ਜਾਨਵਰ ਆਉਂਦਾ ਨਾ ਉਹ ਥਕਾਵਟ ਹੁੰਦੀ ਹੈ। ਹਾਂਜੀ, ਤੇ ਇਨਸਾਨ ਨੂੰ ਅਗਰ ਕੋਈ ਸਫ਼ਰ ਕਰਦੇ ਆਵੇ ਨਾ, ਹਾਂਜੀ, ਤੇ ਉਹਨੂੰ ਆਪਦਾ ਖਾਣਾ ਵੀ ਛੇਤੀ ਕਰਦੇ ਨਾ, ਉਹ ਵੀ ਉਹਦਾ ਕਬੂਲ ਨਹੀਂ ਕਰਦਾ ਹੈਗਾ ਜਿੰਨਾ ਚਿਕਰ ਉਹਦੀ ਥਕਾਵਟ ਨਾ ਦੂਰ ਕੀਤੀ ਜਾਏ। ਹਾਂਜੀ ਹਾਂਜੀ, ਇਹਨੂੰ ਹੱਸਵੇ ਮਾਮੂਲ ਹਾਂਜੀ ਉਹਨਾਂ ਕੋ ਪਾਓ ਕਿ ਜਿੰਨਾ ਕੋ ਉਹ ਖਾ ਲਵੇ, ਕਿੰਨਾ ਪਚਾ ਵੀ ਲਵੇ, ਪਚਾ ਵੀ ਲਵੇ। ਇਹ ਨਹੀਂ ਕਿ ਆਉਂਦਾ ਨਾ ਉਹਨੂੰ ਤੁਸੀਂ ਅੱਗੋ ਇੱਕ ਮਿਸਾਲ ਤੋਂ ਅੱਜ ਤੋਂ ਤੁਸੀਂ 2 ਕਿਲੋ ਦਾ ਵੰਡਾ ਸ਼ੁਰੂ ਕਰ ਦਿਓ, ਉਹਦੇ ਵਿੱਚ ਉਹ ਵੰਡੇ ਦਾ ਵੀ ਨੁਕਸਾਨ, ਹਾਂਜੀ, ਉਸ ਜਾਨਵਰ ਦਾ ਵੀ ਨੁਕਸਾਨ। ਅਗਰ ਜਾਨਵਰ ਜ਼ਿਆਦਾ ਖਾ ਲੈਂਦਾ ਹੈ ਤੇ ਫਿਰ ਵੀ ਉਹਦਾ ਨੁਕਸਾਨ ਹੋ ਗਿਆ, ਤੇ ਅਗਰ ਉਹ ਥੋੜ੍ਹਾ ਖਾਂਦਾ ਤਾਂ ਜਿਹੜੀ ਉਹ ਚੀਜ਼ ਵੰਡਾ 'ਚ ਵਗੈਰਾ ਸੀ ਪਾਈ ਹੋਈ ਉਹ ਜ਼ਾਇਆ ਹੋ ਜਾਂਦੀ, ਸਾਡਾ ਉਹ ਵੀ ਨੁਕਸਾਨ ਹੋ ਗਿਆ। ਠੀਕ ਹੋ ਗਿਆ। ਅੱਛਾ, ਜਦੋਂ ਤੁਸੀਂ ਲੈ ਕੇ ਆਏ ਹਜੇ ਫਾਰਮ ਦੇ ਬੱਚੇ, ਆਉਂਦਿਆਂ ਨਾਲ ਤੁਸੀਂ ਵਜ਼ਨ ਕੀਤਾ ਸੀ? ਹਾਂਜੀ, ਕਈਆਂ ਦਾ ਅਸੀਂ ਵਜ਼ਨ ਕੀਤਾ ਸੀ, ਲੇਕਿਨ ਬਾਅਦ 'ਤੇ ਅਸੀਂ ਜਿਹੜਾ ਨਾ ਇਹਨਾਂ ਦਾ ਵਜ਼ਨ ਇਹਨਾਂ ਟੈਂਕ ਲਾਇਆ ਸੀ। ਅਜੇ ਵੀ ਯਾਰ ਨਜ਼ਰ ਆ ਰਿਹਾ ਟੈਂਕ, ਕੁਛ ਮੈਂ ਦਿਖਾਉਣਾ ਚਾਹਾਂਗਾ ਦੋਸਤਾਂ ਨੂੰ। ਇਹ ਨਜ਼ਰ ਆ ਰਿਹਾ ਟੈਂਕ 4 ਨੰਬਰ। ਅੱਛਾ ਅੱਛਾ, ਇਹ ਅਸੀਂ ਇਹਨਾਂ ਦਾ ਵਜ਼ਨ ਕੀਤਾ ਸੀ। ਹਾਂਜੀ, ਉਦੋਂ ਬਾਅਦ ਫਿਰ ਅਸੀਂ ਇਹਨਾਂ ਦਾ ਵੇਟ ਕੀਤਾ, ਉਹਦੇ ਤੋਂ ਬਾਅਦ ਜਿਹੜਾ ਫਿਰ ਅਸੀਂ ਆਪਣੇ ਰਜਿਸਟਰ ਲਿਖਿਆ ਵੀ ਫਲਾਣੇ ਨੰਬਰ ਦਾ ਜਿਹੜਾ ਇਹ ਇਹਦੀ ਕਿੰਨੀ ਇਹਦਾ ਵਜ਼ਨ ਕਿੰਨਾ ਹੈ, ਉਹ ਉਦੋਂ ਬਾਅਦ ਫਿਰ 10-15 ਦਿਨਾਂ ਬਾਅਦ ਅਸੀਂ ਫਿਰ ਇਹਨਾਂ ਵੇਟ ਕੀਤਾ ਵੀ ਇਹ ਕਿੰਨਾ ਇਹਨੇ ਗਰੋਥ ਕੀਤੀ, ਕੀ ਰਿਜ਼ਲਟ ਸਾਨੂੰ ਦਿੰਦੇ ਨੇ, ਕਿਉਂਕਿ ਇਹਦੇ ਤੋਂ ਬਗੈਰ ਤਾਂ ਜੀ ਨਾ ਨਹੀਂ, ਕਿਉਂਕਿ ਵੇਟ ਸਾਨੂੰ ਕਰਨਾ ਚਾਹੀਦਾ। ਵੇਟ ਤਕਰੀਬਨ ਕਿੰਨੇ ਦਿਨਾਂ ਬਾਅਦ ਕਰਨਾ ਚਾਹੀਦਾ ਹਰ ਫਾਰਮਰ ਨੂੰ? ਮੇਰਾ ਖਿਆਲ ਹੈ ਕਿ ਨਾ 15 ਦਿਨਾਂ ਬਾਅਦ ਜਾਂ 10 ਦਿਨ ਬਾਅਦ ਤਾਂ ਲਾਜ਼ਮੀ, ਕਿਉਂਕਿ ਰੋਜ਼ ਰੋਜ਼ ਜਿਹੜਾ ਵਜ਼ਨ ਕਰਨਾ ਨਾ, ਉਹਦਾ ਜਾਨਵਰ ਵੀ ਜਿਹੜਾ ਨਾ ਉਹ ਜਿਹੜਾ ਨਾ ਅਪਸੈਟ ਹੋ ਜਾਂਦਾ ਹੈ, ਭੱਜਣਾ ਇੱਕ ਦੂਸਰੇ ਨਾਲ ਉਹਦਾ ਬੜਾ ਫਰਕ। ਲੇਕਿਨ ਮੈਂ ਤਾਂ ਇਹ ਆਨਾ ਕਿ ਘੱਟ ਤੋਂ ਘੱਟ ਨਾ 15 ਦਿਨ ਉਹਦੇ ਬੰਦੇ ਨੂੰ ਨਾ ਇਹ ਕਰਨਾ ਚਾਹੀਦਾ, 15 ਦਿਨਾਂ ਬਾਅਦ ਵਜ਼ਨ ਕਰਨਾ ਚਾਹੀਦਾ। ਅੱਛਾ, ਹੁਣ 2.5 ਮਹੀਨਿਆਂ ਵਿੱਚ ਤੁਹਾਡੇ ਜਾਨਵਰ ਕਿੰਨੇ ਕੁ ਗਰੋਥ ਕਰ ਗਏ ਨੇ? ਅਸੀਂ ਜੀ ਜਿਹੜਾ 120 ਸੀ ਅਸੀਂ ਗੱਲ ਬਣੋ, ਮੇਰਾ ਖਿਆਲ ਹੈ ਕਿ 160 ਪਹੁੰਚ ਗਿਆ ਜੀ, 40 ਕਿਲੋ। ਹਾਂਜੀ ਹਾਂਜੀ, ਕਿਉਂਕਿ ਤੁਹਾਡੇ ਜਾਨਵਰ ਛੋਟੇ ਸਨ, ਇਸ ਵਾਰ ਗਰੋਥ ਚੁੱਕੀ ਨਹੀਂ ਕਰ ਸਕੇ। ਉਹ ਸਾਡੇ ਇਹ ਸਾਡੇ ਕੰਮ ਸਾਡਾ ਤਜਰਬਾ ਸੀ ਕਿ ਅਸੀਂ ਵਿੱਚ ਵੱਡੇ ਵੀ ਲੈ ਆਉਂਦੇ ਆ, ਵੇਖੋ ਨਾ ਸਿੰਘਾਂ ਨੇ ਖਲੇ ਨੇ ਆ ਵਿੱਚ ਵੱਡੇ ਕਾਫੀ ਵੱਡੇ ਨੇ, ਇਹਨਾਂ ਦੇ ਪ੍ਰੈਸ਼ਰ ਵੇਖੋ ਨਾ, 3 ਜਾਨਵਰ ਅਸੀਂ ਬੰਨੇ ਹੋਏ ਨੇ ਕਿਉਂਕਿ ਇਹ ਵੱਛਾਂ ਨੂੰ ਬੜਾ ਮਾਰਦੇ ਸੀ। ਹਾਂ, ਇਹ ਸਾਡੇ ਕੋਲ ਕਾਬੂ ਨਹੀਂ ਆਇਆ, ਇਹ ਸਾਨੂੰ ਅੱਗੋਂ ਮਾਰਦਾ ਤੇ ਉਹ ਇਸ ਵਜ੍ਹਾ ਤੇ ਇਹਨਾਂ ਦੇ ਜਿਸ ਤਰ੍ਹਾਂ ਅਸੀਂ ਪਾਉਂਦੇ ਹਾਂ ਨਾ ਫੀਡ, ਹਾਂਜੀ, ਤੇ ਉਹ ਮੈਂ ਆਪਦਾ ਐਸਟੀਮੇਟ ਲਾ ਲੈਂਦਾ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਜ਼ਿਆਦਾ ਪਾ ਦੇ, ਕਿਉਂਕਿ ਅੱਗੇ ਪਿੱਛੇ ਇਹਨਾਂ ਨਹੀਂ ਟੁਰਨਾ ਹੈਗਾ, ਹਾਂਜੀ, ਇਹਨਾਂ ਨੂੰ ਉੱਥੇ ਇਹਨਾਂ ਨੂੰ ਮੂੰਹ ਦੇ ਅੱਗੇ ਥੋੜ੍ਹਾ ਜਿਹਾ ਨਾ ਜਿੰਨੀ ਇਹ ਖਾਂਦੇ ਨੇ ਉੱਥੇ ਉਹਨਾਂ ਨੂੰ ਪਾ ਦੇ, ਉਸੇ ਮੁਤਾਬਕ ਦੇ। ਅੱਛਾ ਅੱਛਾ, ਸਹੀ ਹੈ। ਅੱਛਾ, ਇਹ ਸਾਰੇ ਸਵਾਲ ਮੈਂ ਕਰ ਲੈਂਦਾ ਤੁਹਾਨੂੰ, ਹੁਣ ਖੁਰਾਕ 'ਤੇ ਆ ਜਾਂਦੇ ਹਾਂ। ਹਾਂਜੀ, ਖੁਰਾਕ ਹੁਣ ਕਿਸ ਟਾਈਮਿੰਗ ਨਾਲ ਦੇ ਰਿਹਾ ਜੇ? ਅਸੀਂ ਜੀ ਇਹਨਾਂ ਨੂੰ ਕਿੰਨੀ ਖੁਰਾਕ ਦੇ ਰਹੇ? ਅਸੀਂ ਇਹਨਾਂ ਨੂੰ ਨਾ ਫੀ ਜਿਹੜਾ ਨਾ ਵੱਛਾ, ਹਾਂਜੀ, ਗਲਬਨ ਇਹਨਾਂ ਨੂੰ ਅਸੀਂ ਨਾ 2 ਕਿਲੋ ਵੰਡਾ, ਹਾਂਜੀ, ਠੀਕ ਹੈ, ਵੱਡਿਆਂ ਨੂੰ ਉਹ ਗਲਬਨ ਅਸੀਂ ਆਪਦਾ ਤਜਰਬਾ ਇਹ ਕੀਤਾ ਕਿ 2 ਕਿਲੋ ਪਾ ਲਓ, ਜਿਹੜੇ ਬੱਚੇ ਵੱਡੇ ਨੇ ਹਾਂਜੀ ਉਹਨਾਂ ਤੁਸੀਂ ਗਲਬਨ ਉਹ 3 ਕਿਲੋ ਖਾ ਜਾਂਦੇ ਨੇ, ਜਿਹੜੇ ਛੋਟੇ ਨੇ ਉਹਨਾਂ ਨੂੰ ਅਸੀਂ 2 ਕਿਲੋ ਪਾਉਣੇ, ਉਹਦੇ ਤੋਂ ਬਾਅਦ ਅਸੀਂ ਚੌਕਰ ਵਗੈਰਾ ਜਾਂ ਸਾਡੇ ਕੋਲ ਮਕਈ ਦਾ ਆਟਾ ਹੈ ਉਹ ਵੀ ਅਸੀਂ ਇਹਨਾਂ ਨੂੰ ਯੂਜ਼ ਇਸਤੇਮਾਲ ਕਰਾਉਂਦੇ ਪਏ ਹਾਂ। ਮਕਈ ਦਾ ਆਟਾ ਵੀ? ਹਾਂਜੀ ਹਾਂਜੀ। ਮਕਈ ਦਾ ਆਟਾ ਫਿਰ ਕਿਸ ਟਾਈਮ ਤੁਸੀਂ ਪਾਉਂਦੇ ਜੇ? ਮਕਈ ਦਾ ਆਟਾ ਜਿਸ ਵਕਤ ਵੰਡੇ ਤੋਂ ਫਾਰਗ ਹੋ ਜਾਂਦੇ ਨੇ ਨਾ, ਹਾਂਜੀ, ਪਾਣੀ ਪੂਣੀ ਪੀ ਲੈਣ, ਹਾਂਜੀ, ਇਸ ਵਿੱਚ ਵੇਖਿਆ ਵਿੱਚ ਖੁਰਾਕ ਤੂੜੀ ਵਗੈਰਾ ਪਈ ਹੋਈ ਹੈ, ਤੇ ਲੇਕਿਨ ਅਜੇ ਉਹ ਜਿਸ ਵਕਤ ਉਸ ਜਿਸ ਦੇ ਵਿੰਦੇ ਅਸੀਂ ਇਹਨਾਂ ਨੂੰ ਖੁਰਾਕ ਪਾਉਣੇ ਆ ਨਾ, ਉਸ ਬਰਤਨ ਨੂੰ ਜਿਸ ਵਕਤ ਅਸੀਂ ਹੱਥ ਲਾਉਣੇ ਆ ਨਾ, ਹਾਂਜੀ, ਤੇ ਇਹ ਸਾਨੂੰ ਅੱਗੋਂ ਸਾਨੂੰ ਦੱਸ ਰਹੇ ਹੁੰਦੇ ਨੇ। ਅੱਛਾ, ਲੈ ਆਓ, ਲੈ ਅਜੇ ਖਾਣਾ ਹੈ, ਖਾਣਾ ਬਿਲਕੁਲ, ਤੇ ਉਹ ਫਿਰ ਤੁਹਾਡਾ ਤਜਰਬਾ ਵੀ ਹੋ ਗਿਆ ਨਾ, ਉਹਨਾਂ ਨੂੰ ਫਿਰ ਪਾ ਲੈਣੇ, ਕਿਉਂਕਿ ਇਹ ਤਜਰਬਾ ਮੈਂ ਜਿਸ ਵਕਤ ਹੈ, ਕਿਉਂਕਿ ਮੈਂ ਫੀਡ ਇਹਨਾਂ ਨੂੰ ਪਾਣਾ, ਜਿਸ ਵਕਤ ਮੈਂ ਇੱਥੇ ਆ ਜਾਣਾ ਅਲਰਟ ਹੋ ਜਾਂਦੇ ਨੇ। ਅੱਛਾ, ਤੁਸੀਂ ਖੁਦ ਹੀ ਕੰਮ ਕਰਦੇ ਜੀ ਆਪ ਹੀ? ਹਾਂਜੀ ਹਾਂਜੀ। ਅੱਛਾ, ਮਾਸ਼ਾਅੱਲਾ, ਬੜੀ ਖੁਸ਼ੀ ਦੀ ਗੱਲ ਹੈ ਜੀ, ਤੁਸੀਂ ਖੁਦ ਹੀ ਕਰ ਰਹੇ। ਅੱਛਾ, ਇਹ ਜਗ੍ਹਾ ਟੋਟਲ ਕਿੰਨੀ ਹੈਗੀ ਹੈ ਇੰਨੀ ਹੋਈ ਸੇ? ਇਹ ਗੱਲ ਬਣ ਹੈ 6 ਮਰਲੇ ਜੀ, 6 ਮਰਲਿਆਂ 'ਚ 21 ਜਾਨਵਰ ਖੁੱਲ੍ਹੇ ਆ ਸਕਦੇ ਆ ਸਕਦੇ ਨੇ। ਹਾਂਜੀ, ਅੱਛਾ ਅੱਛਾ, ਸਹੀ ਹੋਵੇ। ਅੱਛਾ, ਹੁਣ ਮੈਂ 7 ਮਿੰਟ। ਹਾਂਜੀ, ਠੀਕ ਹੈ। ਅੱਛਾ, ਸ਼ੈਡ ਉੱਤੇ ਕੀ ਬਣਾਇਆ? ਵਾਂਸ ਨੇ? ਨਹੀਂ ਜੀ, ਬਾਲੇ ਨੇ। ਬਾਲੇ ਨੇ, ਟੀਆਰ ਤੇ ਗਾਡਰ ਤੇ ਬਾਲੇ ਨੇ। ਅੱਛਾ ਅੱਛਾ, ਠੀਕ ਹੋ ਗਿਆ। ਲੇਕਿਨ ਇਹ ਭਾਈ ਸਾਡਾ ਪਹਿਲਾ ਤਜਰਬਾ, ਤੇ ਇਨਸ਼ਾਅੱਲਾ ਅਸੀਂ ਅਗਲਾ ਜਿਸ ਵਕਤ ਫਲਾ ਕੱਢਣਾ ਹੈ ਨਾ, ਤੇ ਇਨਸ਼ਾਅੱਲਾ ਇਹ ਬਿਹਤਰ ਆ, ਜਿਹੜੇ ਤੁਹਾਨੂੰ ਵਿੱਚ ਕਮੀਆਂ ਮਹਿਸੂਸ ਹੋ ਰਹੀਆਂ ਨੇ ਨਾ, ਹਾਂਜੀ ਹਾਂਜੀ, ਇਹ ਇਨਸ਼ਾਅੱਲਾ ਨਾ ਸਾਡੇ ਕੋਲ ਇੱਕ ਮਿਸਟੇਕ ਇਹ ਹੋ ਗਈ ਹੈ ਕਿ ਅਸੀਂ ਇਹ ਫਾਰਮ ਦੇ ਆਸੇ ਪਾਸੇ ਗਲਬਨ 3-3 ਫੁੱਟ ਤੇ ਸਾਨੂੰ ਕਲੀ ਕਰਨੀ ਚਾਹੀਦੀ, ਹਾਂਜੀ, ਠੀਕ ਹੈ, ਤੇ ਇਹ ਜਿਹੜੇ ਤੁਹਾਨੂੰ ਕਮੀਆਂ ਮਹਿਸੂਸ ਹੁੰਦੀਆਂ ਪਈਆਂ ਨੇ ਨਾ, ਇਨਸ਼ਾਅੱਲਾ ਤੋਂ ਅਸੀਂ ਇਹ ਕਲੀਅਰ ਕਰਾਂਗੇ। ਤੇ ਇਸ ਤੋਂ ਅਗਲਾ ਤੁਹਾਡਾ ਪਲਾਨ ਕੀ? ਵੱਡਾ ਕਰਨ ਦਾ, ਛੋਟਾ ਕਰਨ ਦਾ? ਵੱਡਾ ਕਰਨ ਦਾ ਜੀ, ਵੱਡਾ ਕਰਨ ਦਾ ਜੀ, ਵਸੀ ਕਰ ਦਿਓ ਜੀ। ਅੱਛਾ ਅੱਛਾ,
ਅੱਛਾ ਤੁਸੀਂ ਹੁਣ ਦੱਸੋ, ਹੁਣ ਤੁਸੀਂ 3 ਮਹੀਨੇ ਬਾਅਦ ਇਹਨਾਂ ਸੇਲ ਕਰਨਾ ਹੈ, ਹਾਂਜੀ, 3 ਮਹੀਨੇ ਬਾਅਦ ਤੁਹਾਡਾ ਕਿੰਨੇ ਨਾਲ ਰਾਬਤਾ ਹੈਗਾ? ਸਾਨੂੰ ਨਹੀਂ, ਸਲਾਟਰ ਹਾਊਸ ਨਾਲ ਜਾਂ ਫਿਰ ਫਾਰਮਰ ਨਾਲ ਕੀ ਸਾਬਤਾ? ਅਸੀਂ ਅਜੇ ਤੱਕ ਰਾਬਤਾ ਕੀਤਾ ਹੀ ਨਹੀਂ ਨਹੀਂ ਜੀ, ਸਲਾਟਰ ਹਾਊਸ ਨੇ ਉਹਨਾਂ ਨਾਲ ਸਾਡਾ ਰਾਬਤਾ ਹੋਇਆ ਸੀ, ਉਹਨਾਂ ਵੀ ਕਹਿ ਰਹੇ ਸੀ ਕਿ ਤੁਸੀਂ ਲੈ ਆਓ। ਹਾਂਜੀ, ਰਾਤੀ ਇੱਕ ਆਦਮੀ ਨੇ ਹੋਰ ਨੇ ਫੋਨ ਕੀਤਾ ਸਾਨੂੰ, ਹਾਂਜੀ, ਉਹਨੇ ਸਾਨੂੰ ਕਿਹਾ ਕਿ ਤੁਸੀਂ ਇਸ ਜਾਨਵਰਾਂ ਦੀ ਇਹਨਾਂ ਦੀ ਤੁਸੀਂ ਸਾਨੂੰ ਵੀਡੀਓ ਬਣਾ ਤੇ ਤੁਸੀਂ ਘਲਾਓ। ਹਾਂਜੀ, ਤੇ ਅਸੀਂ ਤੁਹਾਡੇ ਜਿਹੜੇ ਬੱਚੇ ਨੇ ਨਾ ਇਹ ਤੁਸੀਂ ਅਸੀਂ ਤੇ ਉਹਨਾਂ ਜੋ ਦੱਸ ਦਿਆ ਕਿ ਬਿਜ਼ਨਸ ਆਫਿਸਰ ਏਜੀ ਖਾਨ ਆਇਆ ਚੈਨਲ, ਉਸ ਤੇ ਵੇਖ ਲੈਣ ਵੀਡੀਓ। ਉਹ ਤਾਂ ਪਹਿਲੇ ਬਸ ਰੋਡਰੇਨ 'ਚ ਨਹੀਂ ਲੈ ਗਏ, ਲੇਕਿਨ ਇਨਸ਼ਾਅੱਲਾ ਉਹਨਾਂ ਨੂੰ ਇਹ ਚੀਜ਼ ਨਾ ਜਿਹੜੀਆਂ ਉਹ ਚੀਜ਼ ਆਸਤਾ ਆਸਤਾ ਜੀ ਇਹ ਹੋ ਜਾਣਗੇ ਸਾਰਾ। ਅੱਛਾ, ਹੁਣ ਤਾਈਂ 2.5 ਮਹੀਨਾ ਤੱਕ ਕਿੰਨਾ ਖਰਚਾ ਆ ਗਿਆ ਹੈ ਅੰਦਾਜ਼ਾ? ਅੰਦਾਜ਼ਾ ਗਲਬਨ 1 ਤੋਂ ਉੱਤੇ ਗਲਬਨ 1.5 ਲੱਖ ਰੁਪਏ, 1.5 ਲੱਖ ਰੁਪਏ ਆ ਚੁੱਕਿਆ। ਅੱਛਾ ਅੱਛਾ, ਮਾਸ਼ਾਅੱਲਾ। ਅੱਛਾ, ਮੈਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਦਾ, ਅਗਰ ਖੁਦਾ ਨਾ ਖਾਸਾ ਇਹਨਾਂ ਜਾਨਵਰਾਂ ਕੋਈ ਬਿਮਾਰ ਹੋ ਜਾਂਦਾ, ਹੁਣ ਤਾਈਂ ਕੋਈ ਬਿਮਾਰ ਹੋਇਆ ਜਾਂ ਨਹੀਂ, ਉਸ ਬਾਰੇ ਤੁਸੀਂ ਕੀ ਡਾਕਟਰ ਦੇਸੀ ਆਏਗਾ, ਮਤਲਬ ਡਾਕਟਰ ਆਏਗਾ ਫੌਰੀ ਜਾਂ ਦੇਸੀ ਨੁਸਖਾ ਤੁਸੀਂ ਇਸਤੇਮਾਲ ਕਰਦੇ? ਸਾਡੇ ਕੋਲ ਇੱਕ ਡਾਕਟਰ ਹੈ, ਸਾਡਾ ਭਾਈ ਹੈ, ਹਾਂਜੀ, ਤੇ ਉਹ ਅਕਸਰ ਹਫ਼ਤਾ 'ਚ 1-2 ਵਾਰੀ ਚੱਕਰ ਲਾਉਂਦਾ ਜੀ, ਕੋਈ ਸਾਡੇ ਜਾਨਵਰ ਬਿਮਾਰ ਵੀ ਹੋਏ ਨੇ। ਹਾਂਜੀ, ਇਹ ਵੇਖੋ ਨਾ ਤੁਸੀਂ ਦੇਖ ਰਹੇ ਜੋ ਚਟਾਕ ਜਿਹੜੇ ਚਟਾਕ ਨੇ ਉਹ ਖੜਾ ਇਹਨਾਂ ਚਟਾਕ ਨੇ। ਹਾਂਜੀ, ਤੇ ਉਹ ਨਾ ਇਨਸ਼ਾਅੱਲਾ ਇਹਨਾਂ ਨੂੰ ਇੰਜੈਕਸ਼ਨ ਲਾਇਆ ਨੇ ਤੇ ਉਹ ਉਹਦਾ ਰਿਜ਼ਲਟ ਅੱਛਾ, ਉਹ ਚੀਜ਼ ਵੇਖੋ ਨਾ ਸਾਫ਼ ਨਜ਼ਰ ਆ ਰਹੇ ਨੇ। ਹਾਂਜੀ, ਇਹ ਬਚ ਚੁੱਕੇ ਨੇ, ਠੀਕ ਹੋ ਗਏ ਨੇ। ਅੱਛਾ ਅੱਛਾ, ਤੇ ਹੁਣ ਮੈਂ ਤੁਹਾਡੇ ਕੋਲ ਪੁੱਛਾਂਗਾ, ਵੰਡਾ ਕਿਹੜਾ ਇਸਤੇਮਾਲ ਕਰ ਰਿਹਾ ਜੀ? ਵੰਡਾ ਮੈਕਸਿਮ ਅੱਛਾ। ਹੁਣ ਤੁਸੀਂ ਮੈਨੂੰ ਇਹ ਵੀ ਦੱਸੋ ਕਿ ਮੇਰੇ ਦੋਸਤਾਂ ਨੂੰ ਤੁਸੀਂ ਇਸ ਕਾਰੋਬਾਰ ਦੇ ਹਵਾਲੇ ਨਾਲ ਕੀ ਮਸ਼ਵਰਾ ਦੇਵੋਗੇ? ਮੇਰੇ ਕਾਫੀ ਦੋਸਤਾਂ ਨੇ ਮੈਨੂੰ ਇਸ ਬਾਰੇ ਪੁੱਛਿਆ, ਕਿਉਂਕਿ ਬੇਲੀ ਸੱਜਣ ਜਿਹੜੇ ਦੋਸਤ ਨੇ ਉਹ ਪੁੱਛਦੇ ਨੇ ਵੀ ਆਪ ਕੀ ਤੁਸੀਂ ਕਾਰੋਬਾਰ ਕਰਦੇ ਹੋ, ਲੇਕਿਨ ਉਹਨਾਂ ਨੂੰ ਮੈਂ ਜਿਸ ਵਕਤ ਦੱਸਿਆ ਨਾ ਉਹ ਵੀ ਇਰਦਾਮੰਦੀ ਹੋਏ ਨੇ, ਸਭ ਗਲਬਨ 4-5 ਮੇਰੇ ਦੋਸਤ ਨੇ, ਹਾਂਜੀ, ਉਹਨਾਂ ਪਤਾ ਤੇ ਖੁੱਲ ਕਿਹਾ ਯਾਰ ਨਾ ਸਾਡਾ ਵੀ ਇਹ ਇਰਾਦਾ ਹੈਗਾ ਤੇ ਸਾਨੂੰ ਵੀ ਇਹਨਾਂ ਦੇ ਬਾਰੇ ਵਿੱਚ ਮਾਲੂਮਾਤ ਕੁਛ ਸਾਨੂੰ ਦੱਸਿਆ ਨਹੀਂ। ਅੱਛਾ, ਮੈਂ ਉਹਨੂੰ ਕਹਿ ਰਿਹਾ ਸੀ ਸਾਡਾ ਪਹਿਲਾ ਫਲਾਗ ਅਸੀਂ ਇਨਸ਼ਾਅੱਲਾ ਕਰਦੇ, ਸਾਨੂੰ ਕਾਫੀ ਤਜਰਬਾ ਹੋ ਗਿਆ ਇਸ ਬਾਰੇ ਦੇ ਵਿੱਚ ਨਾ, ਇਨਸ਼ਾਅੱਲਾ ਤੁਹਾਨੂੰ ਜੋ ਵੀ ਸਾਡੇ ਕੋਲ ਮਾਲੂਮਾਤ ਇਹ ਨਾ ਤੇ ਉਹ ਇਨਸ਼ਾਅੱਲਾ ਤੁਹਾਨੂੰ ਦੱਸਾਂ, ਤੇ ਲੇਕਿਨ ਇਹ ਬਿਹਤਰ ਹੈ, ਇਹ ਕੰਮ ਬਿਹਤਰ ਹੈ, ਤੇ ਲੇਕਿਨ ਸ਼ੌਕ ਨਾਲ ਜਿਹੜਾ ਬੰਦਾ ਕਰੇ ਨਾ ਉਹਦੇ ਵਾਸਤੇ ਉਹ ਜ਼ਿਆਦਾ ਬਿਹਤਰ ਹੈ, ਕਿਉਂਕਿ ਜਿਹੜਾ ਸ਼ੌਕ ਦਾ ਕਿਹੜਾ ਨਾ ਕਾਫੀ ਕਹਿੰਦੇ ਨੇ ਕਿ ਸ਼ੌਕ ਦਾ ਜੀ ਮੁੱਲ ਨਹੀਂ, ਮੁੱਲ ਨਹੀਂ ਹੈਗਾ, ਸਹੀ ਗੱਲ ਹੈ, ਇਹ ਚੀਜ਼ ਹੈ। ਅੱਛਾ, ਇਹ ਕੰਮ ਆਸਾਨ ਜਾਂ ਔਖਾ ਜਾਂ ਮੁਸ਼ਕਲ ਕਿੰਨਾ ਕੁ ਹੋਇਆ ਕੰਮ? ਮੈਂ ਇਹ ਸਾਲੇ ਵਾਲੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਕੰਮ ਹੈ ਨਾ, ਜਿਹੜਾ ਇਹ ਕੰਮ ਕਰਦਾ ਹੈ ਨਾ ਜੀ, ਉਹਦੇ ਵਾਸਤੇ ਉਹ ਕਹਿ ਰਿਹਾ ਕਿ ਇਹਦੇ ਤੋਂ ਇਲਾਵਾ ਮੈਨੂੰ ਕੰਮ ਹੋਰ ਆਸਾਨ ਲੱਗਦਾ ਹੀ ਨਹੀਂ। ਅੱਛਾ ਅੱਛਾ, ਉਹਦੀ ਵਜ੍ਹਾ ਇਹ, ਉਹ ਜਿਹੜਾ ਕੰਮ ਕਰਦਾ ਨਾ ਸ਼ੌਕ ਨਾਲ, ਇਹ ਕੰਮ ਕਰਦਾ ਨਾ ਸ਼ੌਕ ਨਾਲ, ਉਹਨਾਂ ਨੂੰ ਜਾਨਵਰ ਨਾਲ ਸ਼ੌਕ ਬੜਾ ਹੁੰਦਾ। ਅੱਛਾ ਅੱਛਾ, ਬਹੁਤ ਜ਼ਿਆਦਾ ਸ਼ੌਕ ਹੁੰਦਾ, ਲੇਕਿਨ ਜਿਹੜਾ ਇਹ ਕੰਮ ਨਹੀਂ ਕਰਦੇ, ਹਾਂਜੀ, ਉਹ ਇਸ, ਮੇਰਾ ਖਿਆਲ ਹੈ ਕਿ ਉਹਨੂੰ ਤੁਸੀਂ ਕੋਈ ਬੜਾ ਵੀ ਉਹਨੂੰ ਤੁਸੀਂ ਕਹੋ ਨਾ, ਲੇਕਿਨ ਉਹ ਇਸ ਬਾਰੇ ਕਹਿੰਦਾ ਯਾਰ ਮੈਂ ਨਾ ਇਹ ਕਦੇ ਨਹੀਂ ਸੋਚਿਆ ਹੈਗਾ, ਲੇਕਿਨ ਉਹ ਇਹਨੂੰ ਬੜਾ ਉਹ ਮੁਸ਼ਕਲ ਤਰੀਨ ਇਹਨੂੰ ਕੰਮ ਸਮਝਦੇ ਜਿਹਨਾਂ ਨੂੰ ਨਹੀਂ ਪਤਾ ਉਹ ਇਸ ਬਾਰੇ ਆਉਂਦੀ ਨਹੀਂ, ਲੇਕਿਨ ਜ਼ਿਆਦਾ ਜਿਹੜਾ ਸ਼ੌਕ ਰੱਖਦਾ ਹੈ ਨਾ ਜੀ, ਉਹ ਇਸ ਨੂੰ ਉਹ ਇਹਨੂੰ ਫੜਦੇ ਨਹੀਂ। ਅੱਛਾ ਅੱਛਾ, ਉਹ ਕੁਛ ਕਰੇ ਤਾਂ ਵੀ ਮੇਰੇ ਕੋਲ, ਅਗਰ ਵੇਖੋ ਨਾ ਅਸੀਂ ਅੱਜ ਕੀ ਨਹੀਂ ਨੇ ਸਾਡੇ ਕੋਲ, ਲੇਕਿਨ ਸਾਡਾ ਸ਼ੌਕ ਇਹ ਕਹਿ ਰਿਹਾ ਕਿ ਅਸੀਂ ਹੁਣ ਗਲਬਨ ਮਹਿੰਦੀ ਗਈ 40-50 ਇਨਸ਼ਾਅੱਲਾ ਨਾ ਅਸੀਂ ਜਾਨਵਰ ਇੱਥੇ। ਅੱਛਾ ਅੱਛਾ, ਸਫਾਈ ਦੇ ਬਾਰੇ ਆਖਰੀ ਸਵਾਲ ਕੀ ਕਹੋਗੇ, ਸਫਾਈ ਹੋਣੀ ਚਾਹੀਦੀ ਹੈ ਬੱਚਿਆਂ ਦੀ ਬਿਮਾਰੀ ਦੇ ਹਵਾਲੇ ਨਾਲ ਕੀ ਖਿਆਲ ਤੁਸੀਂ, ਜਾਂ ਜਾਨਵਰ ਗਰੋਥ ਨਹੀਂ ਕਰਦਾ ਸਫਾਈ ਨਾ ਹੋਵੇ, ਇਸ ਹਵਾਲੇ ਨਾਲ ਤੁਸੀਂ ਕੀ ਕਹੋਗੇ? ਮੈਂ ਸਭ ਨਾਲ ਇਹ ਕਹਾਂਗਾ, ਜੈਸੇ ਜਿਵੇਂ ਸਾਡਾ ਸਲਾਮ ਕਹਿੰਦਾ ਨਿਸਫਲ ਇਮਾਨ, ਸਫਾਈ ਨਿਸਫਲ ਇਮਾਨ, ਸਫਾਈ ਨਿਸਫਲ ਇਮਾਨ ਹੈ। ਹਾਂਜੀ, ਜੇ ਇਨਸਾਨ ਨੂੰ ਸਫਾਈ ਦੀ ਜ਼ਰੂਰਤ ਹੈ ਤਾਂ ਜਾਨਵਰ ਨੂੰ ਵੀ ਸਫਾਈ ਦੀ ਜ਼ਰੂਰਤ ਹੈ। ਹਾਂਜੀ, ਸਫਾਈ ਸਾਡੇ ਇਹਨਾਂ ਜਾਨਵਰਾਂ ਦੇ ਗਰੋਥ ਵਿੱਚ ਇੱਕ ਬੜਾ ਅਮਲ ਦਖਲ ਕਰਦੀ ਸਫਾਈ। ਅੱਛਾ ਅੱਛਾ, ਹਾਂ ਬਹੁਤ ਜ਼ਿਆਦਾ, ਵੇਖੋ ਨਾ ਇਹ ਇੰਨੀ ਸਫਾਈ, ਕਿਉਂਕਿ ਜਾਨਵਰ ਜਿਸ ਵਕਤ ਉਹ ਹਿਲ ਜਾਂਦਾ ਹੈ ਨਾ, ਉਹ ਅਗਰ ਕੋਈ ਆ ਵਿੱਚ ਥੋੜੀ ਜਿਹੀ ਵਿੱਚ ਆ ਜਾਏ ਨਾ, ਇਹਦੇ ਵਿੱਚ ਨਮੀ ਆ ਜਾਏ, ਤੂੰ ਆ ਸਾਫ਼ ਜਗ੍ਹਾ ਯਾਨੀ ਖੁਸ਼ਕ ਜਗ੍ਹਾ ਢੂੰਡਣ ਦੀ ਕੋਸ਼ਿਸ਼ ਕਰੇਦਾ, ਲੇਕਿਨ ਜਿਸ ਵਕਤ ਉਹ ਆਦੀ ਹੋ ਜਾਏਗਾ ਨਾ, ਲੇਕਿਨ ਫਿਰ ਉਹਦੇ ਜ਼ਿਹਨ 'ਚ ਵੀ ਨਹੀਂ ਇਹ ਗੱਲ ਰਹਿਣੀ ਕਿ ਮੈਂ
ਸਾਫ ਜਗ੍ਹਾ ਜਾਣਾ ਹੈ ਜਾਂ ਇੱਥੇ ਚਿੱਕੜ ਇੱਥੇ ਬਹਿਣਾ ਉਹਨੇ ਉੱਥੇ ਬਹਿ ਜਾਣਾ। ਅੱਛਾ ਅੱਛਾ। ਹਾਂ ਇਹ ਨਾ ਸਫਾਈ ਇਹਦੇ ਵਿੱਚ ਬੜੀ ਜਿੰਨੀ ਸਫਾਈ ਕੀਤੀ ਜਾਏ ਉਨੀ ਘੱਟ, ਕਿੰਨੀ ਵੀ ਸਫਾਈ ਕੀਤੀ ਜਾਏ। ਠੀਕ ਹੈ, ਬਹੁਤ ਮਿਹਰਬਾਨੀ ਭਾਈ ਬਾਦ ਸਾਹਿਬ, ਤੁਹਾਂ ਕੀਮਤੀ ਟਾਈਮ ਦਿੱਤਾ ਸਾਨੂੰ, ਮਿਹਰਬਾਨੀ ਜੀ। ਹਾਂਜੀ, ਤੋ ਅਗਰ ਆਪਕੋ ਹਮਾਰੀ ਵੀਡੀਓ ਅੱਛੀ ਲਗੇ ਤੋ ਲਾਈਕ ਕਰੇਂ, ਕਮੈਂਟਸ ਕਰੇਂ, ਸ਼ੇਅਰ ਕਰੇਂ, ਔਰ ਸਾਥ ਸਾਥ ਮੇਰੇ ਫੇਸਬੁੱਕ ਪਰ ਪੇਜ ਹੈ ਬਿਜ਼ਨਸ ਟਾਕ ਅਫੀਸ਼ਲ, ਉਸੇ ਵੀ ਫਾਲੋ ਕਰੇਂ, ਲਾਈਕ ਕਰੇਂ, ਔਰ ਅਗਰ ਕੋਈ ਮੁਝਸੇ ਸਵਾਲਾਤ ਰਹਿ ਗਏ ਹੈ ਤੋ ਭਾਈ ਇਬਾਦ ਸਾਹਿਬ ਨੇ ਬਹੁਤ ਹੀ ਅੱਛੀ ਬਾਤੇਂ ਬਤਾਈ ਹੈ, ਤੋ ਇਸ ਪਰ ਅਮਲ ਕਰੇਂ। ਤੋ ਅਬ ਇਜਾਜ਼ਤ ਦੀਜੀਏ ਇਹ ਜੀ ਦਰਖਾਂ ਕੋ, ਕੋਈ ਸਵਾਲਾਤ ਕੋ ਰਹਿ ਗਏ ਤੋ ਕਮੈਂਟਸ ਬੋਕਸ ਮੇਂ ਬਤਾ ਦੀਜੀਏਗਾ, ਅਗਰ ਕੋਈ ਗਲਤੀ ਕੋਤਾਹੀ ਮੁਝਸੇ ਹੋ ਗਈ ਹੈ ਭਾਈ ਇਬਾਦ ਸਾਹਿਬ ਸੇ ਹੋ ਗਈ, ਉਸ ਲਈ ਕਹਿ ਰਹੀ ਹਮ ਮਾਜ਼ਰ ਖਾਂ, ਤੋ ਇਜਾਜ਼ਤ ਦੀਜੀਏ ਇਹ ਜੀ ਦਰਖਾਂ ਕੋ ਔਰ ਭਾਈ ਮੁਹੰਮਦ ਇਬਾਦ ਖਾਂ ਕੋ। ਤੋ ਅਸਲਾਮ ਅਲੈਕੁਮ ਵਰਹਮਤੁਲਾਹਿ ਵਬਰਕਾਤੁਹ।